ਕਿਹਨੇ ਤੇ ਹੱਥ ਮਾਰ ਕੇ ਆਖਾ ਅਲੀ ਦੀ ਧੀ ਤੇਰੀ ਆਪਣੀ ਕਿਸਮਤ ਤੇਰਾ ਬਾਸ ਹੋਵੇ ਤਾਂ ਭੈਣਾ ਰੁੱਲ ਕੇ ਨਹੀਂ ਮਰਦੀਆਂ ਹੱਥ ਨਾ ਜੋੜ ਮੇਰਾ ਵੀਰ ਜੀ ਲੱਖ ਵਾਰੀ ਆਖਾ ਸਈਆ ਦਾ ਦਰਮਾਨ ਅੱਜ ਬਚੜੇ ਹੋਵੇ ਨਾ ਆਏ ਕਰਕੇ ਰੋਵਣ ਲਿਆ ਔਖਾ ਸੌਖਾ ਗੁਸਲ ਮਿਲਿਆ ਕਫਨ ਮੁਕੰਮਲ ਅਗਲੇ ਦੋਵੇਂ ਪਾਵੇ ਪਿਓ ਪੁੱਤਰਾ ਨਚਾਏ ਕੈਰੋੜ ਲਿਆ ਭਾਵੇਂ ਬੁੱਢੜੀ ਆਏ ਪਿਛਲੇ ਦੂਏ ਪਾਵੇ ਫਿਜ਼ਾ ਸਿਰ ਤੇ ਜਾਏ ਬੀਬੀਆਂ ਦੀ ਯਾਰ ਮਾਨ ਪੇਕੇ ਕੋਈ ਨਾ ਆਏ ਪਾਸੇ ਨਾਲੋਂ ਆਵਾਜ਼ ਆਇਆ ਹਟ ਜਾ ਮੈਂ ਮੁਹੰਮਦ ਆ ਗਿਆ ਜਿਹਦੇ ਮਜ਼ਹਬ ਵਿੱਚ ਮਾਤਮ ਜਾਏ ਜੇ ਦੂਈ ਹੱਕਾ ਆਈਏ ਹਟ ਜਾ ਮੈਂ ਨਜਫ ਵਿੱਚੋਂ ਅਲੀ ਆਇਆ ਓਏ ਜਵਾਨੋ ਤੀਸਰੀ ਉਹ ਜਿਹੀ ਹੱਕਾ ਲਾਈਏ ਮੇਰੀ ਸ਼ਹਿਣ ਦਾ ਜਨਾਜ਼ਾ ਹਲੀਏ ਹੌਲੇ ਹੌਲੇ ਆਵਾਜ਼ ਆਇਆ ਹਟ ਜਾਓ ਅਸੀਂ ਜੰਨਤ ਦੇ ਸਰਦਾਰ ਆ ਗਏ ਉਹ ਸ਼ੀਆ ਸਰਦਾਰਾਂ ਦਾ ਨਾਮ ਆਇਆ ਕਿਸੇ ਨਾਲ ਨਹੀਂ ਬੋਲੀ ਸ਼ਬੀਰ ਫਿਰਾ ਦੋ ਮੂੰਹ ਕਰਕੇ ਆਦੀਏ ਸਾਰੇ ਜੋ ਆਏ ਨੋ ਨਹੀਂ ਆਇਆ ਸੁਣ ਮੌਤ ਮੇਰੀ ਮਾਮਲ ਬਣੀ ਨਦਲਾਲੇ ਬੀਬੀ ਆਦੀਏ ਜੈਂਦੀ ਲਾਸ਼ ਤੇ ਮੈਂ ਨਹੀਂ ਆਇਓ ਵੈਣ ਕਿਤੇ ਨਹੀਂ ਖੋਲੇ ਸਰਦੇ ਕਬੂਲੀਆ ਦਵੇ ਲਈ ਮਾਤਮ ਦਾ ਪੁਰਸਾ ਪਾਸੇ ਲਾਲੂ ਆਵਾਜ਼ ਆਇਆ ਆਇਆ ਤਾਂ ਖੜਾ ਮੇਰੇ ਬਾਜ਼ੂ ਜਨਾ ਯਾ ਸੈਯਦਾ ਹਾਏ ਜ਼ੈਨਬ ਆ ਕਰੋ ਥੋੜਾ ਬਾਜ਼ ਦੀ ਉਸਤਾ ਇੱਕੋ ਦੀ ਵੀ ਆਏ ਤੁਹਾਨੂੰ ਇੱਕ ਨਵਾਂ ਸੁਣਾਵਾ ਬੋਲੋ ਜਵਾਨੋ ਹਨੇਰੀ ਵੀ ਹੈ ਸ਼ਾਮ ਦੇ ਹਨੇਰੇ ਜੰਗਲ ਜਦੋਂ ਕੋਈ ਆਪਣਾ ਮਰ ਜਾਵੇ ਪਹਿਲੀ ਤਲਾ ਗਰੀਬੀ ਨੂੰ ਦੀ ਵੀ ਸਜਾਦ ਕਰ ਬਲਾ ਦੋ ਮੂੰਹ ਕਰਕੇ ਆ ਦੇ ਬੀਮਾਰ ਤੇ ਔਖੇ ਬਣ ਗਈ ਮੇਰਾ ਅਖਬਾਰ ਵੀ ਰੋਣ ਆਵੇ ਹਾਂ ਬੀਮਾਰ ਤੇ ਔਖੇ ਬੀਮਾਰ ਤੇ ਔਖੀ ਬਣ ਗਈ ਜਿਹੜਾ ਹੱਥ ਰੱਖਦਾ ਹੈ ਸੀਨੇ ਤੇ ਹੱਥ ਮਾਰਾ ਖਾਏ ਸ਼ਾਮ ਭਾਵੇਂ ਹਨੇਰੀਏ ਭਾਵੇਂ ਹਨੇਰੀਏ ਭਾਵੇਂ ਮੌਸਮ ਖਰਾਬ ਏ ਮੇਰੀਆਂ ਧੀਆਂ ਕਿਸੇ ਨਾਲ ਫਿਰਾ ਓਏ ਕਿਸੇ ਨਾਲ ਬਾਬਾ ਓਏ ਕਿਸੇ ਨਾਲ ਵਾਰਿਸ ਆਇਓਏ ਸਯਾਦਾ ਦੇ ਬਾਗਿਰ ਲਾਲ ਮੈਨੂੰ ਲੱਗਦਾ ਹੈ ਸ਼ਾਮ ਵਿੱਚ ਕਰਬਲਾ ਲਿਆ ਰਹਿਣ ਸਯਾਦਾ ਦੇ ਇਸ ਤੋਂ ਪਹਿਲੇ ਮੇਰੀ ਗੁਰਬਤ ਸ਼ਿਕਾਇਤ ਹੋਵੇ ਰੋਵਣ ਵਾਲਿਆਂ ਨੂੰ ਸ਼ਾਮ ਦਾ ਬਾਜ਼ਾਰ ਵਿਖਾ ਜੀ ਨੌਕਰਾਂ ਸਾਰਿਆਂ ਦੀ ਮਰਜ਼ੀ ਏ ਅਜੇ ਉੱਠਿਆ ਹੀ ਨਹੀਂ ਬਸ ਸਿਰ ਤੇ ਮਾਤਮ ਦਾ ਪੁਰਸਾ ਯਕਦਮ ਆਵਾਜ਼ ਆਏ ਹਟ ਜਾ ਮੈਂ ਨਜਫ ਵਿੱਚੋਂ ਅਲੀ ਆਇਆ ਉਹ ਸ਼ੀਆ ਮੇਰਾ ਇਮਾਮ ਝੁਕਦਾ ਝੁਕਦਾ ਧੀ ਦੇ ਸਰ ਤੇ ਝੁਕਿਆ ਉੱਚਾ ਵੈਣ ਕਰ ਗਿਆ ਦੇ ਤੇਰੇ ਗਾਜ਼ੀ ਵੀਰ ਦੀ ਜ਼ਿੰਦਗੀ ਵਿੱਚ ਤੇਰਾ ਫਲਕ ਨੇ ਵੇਖਿਆ ਸਾਇਆ ਅੱਲਾ ਇਮਾਮੇ ਬਰਹਕ ਦਾ ਜਨਮ